ਵਾਹਿਗੁਰੂ ਸਾਹਿਬ ਜੀ, ਗੁਰੂ ਗਰੀਬ ਨਿਵਾਜ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਕਾਂ, ਤੂੰ ਠਾਕੁਰ ਊਚ ਭਗਵਾਨਾ, ਮੈਂ ਹਰ ਹਰ ਨਾਮ ਧਰ ਸੋਈ, ਜਿਉਂ ਭਾਵੈ ਤਿਉਂ ਰਾਖ ਮੇਰੇ ਸਾਹਿਬ, ਮੈਂ ਤੁਝ ਬਿਨ ਅਵਰ ਨਾ ਕੋਈ, ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋ ਹੋ ਕੁਰਸ਼ੋ ਹੋ ਝੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਵਾਹਿਗੁਰੂ ਸਾਹਿਬ ਜੀ, ਟੋਡੀ ਮਹੱਲਾ ਪੰਜਵਾਂ, ਹਰ ਬਿਸਰਤ ਸਦਾ ਖੁਆਰੀ, ਤਾਂ ਕਉ ਧੁਖਾ ਕਹਾਂ ਬਿਆਪੈ, ਜਾ ਕਉ ਓਟ ਤੁਹਾਰੀ, ਹਰ ਬਿਸਰਤ ਸਦਾ ਖੁਆਰੀ, ਤਾਂ ਕਉ ਧੁਖਾ ਕਹਾਂ ਬਿਆਪੈ, ਜਾ ਕਉ ਓਟ ਤੁਹਾਰੀ, ਰਹਾਉ ਬਿਨ ਸਿਮਰਨ ਜੋ ਜੀਵਨ ਬਦਨਾ, ਸਰਪ ਜੈਸੇ ਅਰਜਾਰੀ, ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੈ ਗੁਹਾਰੀ, ਗੁਣ ਨਿਧਾਨ ਗੁਣ ਤਿਨਹੀ ਗਾਏ, ਜਾਂ ਕਉ ਕਿਰਪਾ ਧਾਰੀ, ਸੋ ਸੁਖੀਆ ਧਨ ਉਸ ਜਨਮਾ, ਨਾਨਕ ਤਿਸ ਬਲਿਹਾਰੀ, ਗੁਣ ਨਿਧਾਨ ਗੁਣ ਤਿਨਹੀ ਗਾਏ, ਜਾ ਕਉ ਕਿਰਪਾ ਧਾਰੀ, ਸੋ ਸੁਖੀਆ ਧਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਸ਼ੁਕਰ ਹੈ ਮੇਰੇ ਸਤਿਗੁਰੂ ਜੀ ਦਾ, ਜਿਨ੍ਹਾਂ ਨੇ ਬਖਸ਼ਿਸ਼ ਕੀਤੀ ਹੈ, ਪ੍ਰਕਾਸ਼ਮਾਨ ਹੋ ਕੇ ਹਜ਼ੂਰ ਨੇ ਦਰਸ਼ਨ ਦਦਾਰ ਬਖਸ਼ੇ ਨੇ, ਮਿਹਰ ਕੀਤੀ ਹੈ ਸਾਡੇ ਸਾਰਿਆਂ ਦੇ ਉੱਤੇ। ਮਾਲਕ ਨੇ ਪਾਵਨ ਪਵਿੱਤਰ ਹੁਕਮਨਾਮੇ ਦੀ ਅਸੀਸ ਬਖਸ਼ੀ ਹੈ, ਸਾਡੀ ਜਾ ਰਹੀ ਘਾਟੇ ਵਾਲੀ ਜ਼ਿੰਦਗੀ ਨੂੰ ਸੰਭਾਲਣ ਦਾ, ਸਫਲ ਕਰਨ ਦਾ ਸਤਿਗੁਰਾਂ ਨੇ ਉਪਦੇਸ਼ ਬਖਸ਼ਿਆ ਹੈ। ਇਹ ਅੰਮ੍ਰਿਤ ਬਚਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ
महाराज सच्चे पातशाह जी दे उच्चारण किते हुए धन गुरु ग्रंथ साहिब महाराज जी दे अंग 711 ते 712 दे उत्ते अंकत हन। बहुत प्यार दे नाल सानू हजूर समझा रहे ने कि प्यारियो रब नालों गुरु नालों शब्द नालों परमात्मा नालों टूट के अलग हो के दूर हो के सेपरेट हो के खुआर होवांगे, खजल खुआर होवांगे, परेशान होवांगे, भटकांगे, रोवांगे, दर दर दियां ठोकरां खावांगे। ते हजूर कहिंदे ने हर बिसरत सदा खुआरी तां को धोखा कहां व्यापै जां को ओट तुहारी। ते जे उस मालिक नाल जुड़े रहोगे गुरु नाल जुड़े रहोगे जिंदगी दे विच फिर ये मायूसी नहीं ये धोखा धड़ी नहीं फिर ते आनंद ही आनंद खुशियां ही खुशियां चढ़दी कला ही चढ़दी कला है। हर बिसरत सदा खुआरी तां को धोखा कहां व्यापै जां को ओट तुहारी। फॉरगेटिंग द लॉर्ड फॉरगेटिंग द गुरु साहिब फॉरगेटिंग द गुरु दरबार वन इज यू रूइंड फॉर एवर। परेशानियां खजल खुआरियां ये सानू गुरु नालों टुट के ये झोली च पैंदियां ने, झोली विच सुख पवाने ने, झोली विच खुशियां पवानियां ने, झोली दे विच आनंद पवाना है। ते फिर कह दईए सतगुरु तुद नो छोड़ जाइए प्रभ कह धर आन ना बिया तेरी संसार किदे दर ते जाइए तेनू छड़ तेरे वर्गा होर कोई नहीं तेरे वर्गा सुखदाता कोई नहीं तेरे वर्गा कोई दयावान कोई नहीं। मालिक साढ़े ते कृपा करो सानू सोझी दियो। और छोटी जी गल है लाइट जगदी है ते इहदा कनैक्शन स्विच नाल है स्विच नू टर्न ऑन किया लाइट जगदी टर्न ऑफ किया इहदा कनैक्शन जिहड़ा सी डिसकनैक्ट हो गया अपने मूल नालों अपने रूट नालों अपने स्विच नालों पावर हाउस नालों लाइट खत्म हो गई है। पतंग बच्चे उड़ाते ने जिन्ना चिर हाथ दे विच डोर है पतंग दी उन्ना चिर पतंग उड़दी है। हाथ विचों किते बाई मिस्टेक डोर स्लिप हो गई ते पतंग पता नहीं कितने जाके गिरनी है। फिर यह समझने वाली गल है माता पिता नाल जुड़े रहेंगे बच्चे सुख मानते ने इज्जत मानते ने। माता पिता नाल जो बच्चा टूट जाता है सैपरेट हो जाता है लोग भी कह देंगे ने भी माता जन्मदाती का नहीं बढ़िया जन्म देने वाले का नहीं बढ़िया कह देंगे ने बच्चों को। ते जे जन्मदाते नूं भुल गए असी जिस मालिक ने मात गर्भ मैं आपन सिमरन दे जिस मालिक ने सानू मां दी कुख दे विच पालिया संभालिया प्रोटेक्ट किया सानू जीवन दिता जिंदगी दिती एक दिन नहीं कि एक घंटा नहीं नौ महीने मां दी कुख दे विच मात गर्भ मैं आपन सिमरन दे ते तुम राखन हारे। ते जे उस दाते नूं भुला दिता ते फिर पतंग वाला हाल है प्यारियो पता नहीं कित्थे जाके किहड़े रसातल दे विच किस माड़े थां ते गिरांगे असी पतंग वांगू। ते गुरु नाल जुड़े रहे गुर मेरे संग सदा है नाले ते फिर खुशियां ही खुशियां ने तां को धोखा कहां बे आपै
ਜਾਂ ਓਟ ਤੁਹਾਰੀ। ਇਹ ਮੇਰੇ ਮਾਲਕ ਜਿਹੜਾ ਤੇਰੇ ਨਾਲ ਜੁੜ ਗਿਆ, ਤੇਰੀ ਓਟ ਹੈ, ਤੇਰੀ ਮਿਹਰ ਹੈ, ਤੇਰੀ ਅਸੀਸ ਹੈ, ਤੇਰੀ ਮਿਹਰ ਦਾ ਹੱਥ ਹੈ, ਮੇਰੇ ਹੀਰ ਹੈ, ਰਤਨ ਨਾਮ ਹਰ ਬੱਸਿਆ, ਗੁਰ ਹਾਥ ਧਰਿਓ ਮੇਰਾ ਮਾਥਾ, ਸਮਰੱਥ ਗੁਰੂ ਸਿਰ ਹੱਥ ਧਰਿਓ। ਗੁਰੂ ਮੇਹਰ ਦਾ ਹੱਥ ਰੱਖਦਾ ਹੈ। ਗੁਰੂ ਦੇ ਦਰ ਤੇ ਜਾਈਏ ਤੇ ਸਹੀ, ਗੁਰੂ ਦੇ ਨਾਲ ਬੈਠੀਏ ਤੇ ਸਹੀ, ਗੁਰੂ ਨਾਲ ਕੋਈ ਬਚਨ ਕਰੀਏ ਤੇ ਸਹੀ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ। ਆ ਗੁਰੂ ਕਿਰਪਾ ਕਰਦਾ ਫਿਰ, ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਜਿਸ ਦੇਖ ਚਰਨ ਅਘਨ ਹਰਿਓ, ਤਾਂ ਕਉ ਧੋਖਾ ਕਹਾਂ ਬਿਆਪੈ, ਜਾਂ ਕਉ ਓਟ ਤੁਹਾਰੀ। ਹਾਊ ਕੈਨ ਐਨੀਵਨ ਬੀ ਡਿਸੀਵਡ ਹੂ ਹੈਜ ਯੂਅਰ ਸਪੋਰਟ, ਹੂ ਹੈਜ ਯੂਅਰ ਬਲੈਸਿੰਗ। ਮੇਰੇ ਸਤਿਗੁਰੂ ਜੀ, ਉਹਨੂੰ ਧੋਖਾ ਕਿੱਥੇ, ਉਹਦੀ ਜ਼ਿੰਦਗੀ ਕਿੱਥੇ ਫਿਰ ਘਾਟੇ ਵਿੱਚ ਹੈ, ਉਹ ਤੇ ਚੜ੍ਹਦੀ ਕਲਾ ਵਿੱਚ ਹੈ। ਤਾਂ ਮੇਰੇ ਸਤਿਗੁਰੂ ਜੀ ਕਹਿੰਦੇ ਨੇ, ਪਰਮਾਤਮਾ ਨਾਲ, ਗੁਰੂ ਨਾਲ, ਸ਼ਬਦ ਨਾਲ, ਸਤਸੰਗਤ ਨਾਲ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤ੍ਰਾਸ ਮਿਟਾਈ। ਜੁੜੇ ਰਹੀਏ ਆਪਣੇ ਤੁਰੇ ਨਾਲ, ਆਪਣੀ ਜੜ ਨਾਲ, ਆਪਣੇ ਬੇਸ ਨਾਲ, ਆਪਣੀ ਰੂਪ ਨਾਲ, ਤੇ ਆਪਣੇ ਜਨਮਦਾਤਾ, ਜੀਵਨ ਦਾਤਾ ਦੇ ਨਾਲ ਜੁੜੇ ਰਹਾਂਗੇ, ਤੇ ਫਿਰ ਜ਼ਿੰਦਗੀ ਸਫਲ ਹੋ ਜਾਂਦੀ ਹੈ, ਜ਼ਿੰਦਗੀ ਧੰਨ ਹੋ ਜਾਂਦੀ ਹੈ। ਤੇ ਫਿਰ ਕਹਿੰਦੇ ਇਹ ਵੀ ਸ਼ਬਦ ਸਤਿਕਾਰ ਨਾਲ ਸੰਗਤੀ ਕਹਿ ਦਿੰਦੀ ਹੈ, ਬਈ ਆਇਆ ਸਫਲ ਤਾਹੂ ਕਾ ਗਣੀਏ, ਧੰਨ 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 ਜਨ ਆਇਆ। ਕਿਸੇ ਦੇ ਜਾਣ ਤੋਂ ਬਾਅਦ ਫਿਊਨਰਲ ਦੇ ਟਾਈਮ ਤੇ ਹੀ ਲੋਕੀ ਗੱਲਾਂ ਕਰਦੇ ਨੇ, ਬਾਅਦ ਵਿੱਚ ਤੇ ਬਾਅਦ ਦੀ ਗੱਲ ਹੈ। ਉਸ ਇੱਕ ਪਾਸੇ ਫਿਊਨਰਲ ਹੁੰਦਾ ਕਿਸੇ ਪ੍ਰਾਣੀ ਦਾ, ਤੇ ਚਾਰ ਬੰਦੇ ਖਲੋਤੇ ਗੱਲਾਂ ਕਰਦੇ ਨੇ, ਚੰਗਾ ਹੈ ਮਰ ਗਿਆ, ਇਹ ਤੇ ਸਾਲ ਪਹਿਲਾਂ ਹੀ ਮਰ ਜਾਂਦਾ ਤੇ ਚੰਗੀ ਗੱਲ ਸੀ। ਹੱਦ ਹੋ ਗਈ, ਇੱਕ ਪ੍ਰਾਣੀ ਦਾ ਫਿਊਨਰਲ ਹੋ ਰਿਹਾ, ਸੰਸਕਾਰ ਹੋ ਰਿਹਾ, ਇਹ ਗੱਲਾਂ ਹਾਂ ਸੱਚ ਹੈ, ਕਿਉਂਕਿ ਉਸਨੇ ਜ਼ਿੰਦਗੀ ਦੇ ਵਿੱਚ ਕੁਝ ਚੰਗਾ ਨਹੀਂ ਕੀਤਾ। ਇਸ ਕਰਕੇ ਸਮਾਜ, ਸਤਸੰਗਤ ਉਹਨੂੰ ਇਹ ਕਹਿ ਰਹੇ ਨੇ। ਤੇ ਦੂਸਰਾ ਪਾਸਾ ਲਓ ਜੀ, ਗੁਰਮੁਖ ਜਨਮ ਸਵਾਰ, ਜਿਸਨੇ ਚੰਗੇ ਕੰਮ ਕੀਤੇ ਨੇ, ਮਨੁੱਖਤਾ ਮਾਨਵਤਾ ਦਾ ਭਲਾ, ਸਤਸੰਗਤ ਕੀਤੀ ਹੈ, ਸਮਾਜ ਵਿੱਚ ਚੰਗਾ ਹੈ, ਪਰਿਵਾਰ ਵਿੱਚ ਚੰਗਾ ਹੈ, ਤੇ ਅੱਖਾਂ ਦੇ ਵਿੱਚੋਂ ਆਂਸੂ ਵੀ ਗਿਰਦੇ ਨੇ ਸਭ ਦੇ, ਦਿਲ ਰੋਂਦਾ ਹੈ, ਤੇ ਸੱਜਣ ਕਹਿ ਦਿੰਦੇ ਨੇ ਕਿਤੇ ਰੱਬ ਮੇਰੀ ਉਮਰ ਵੀ ਇਹਨੂੰ ਲਾ ਦਿੰਦਾ, ਇਹ ਨਾ ਜਾਂਦਾ। ਹਾਂਜੀ, ਇਹ ਤਾਂ ਸਾਡੇ ਲਾਈਵ ਹੈਪਨਸ ਹੁੰਦੇ ਨੇ ਪਰਿਵਾਰਾਂ ਵਿੱਚ, ਸਮਾਜ ਵਿੱਚ, ਰਿਲੇਸ਼ਨਸ਼ਿਪ ਵਿੱਚ। ਤੇ ਆਪਾਂ ਵੀ ਕਹਿ ਦਿੰਦੇ ਹਾਂ ਵਜ਼ਨ ਵਿੱਚ ਆ ਕੇ ਕਿਸੇ ਪਿਆਰ ਦੇ ਵਿੱਚ ਕਿ ਪਰਮਾਤਮਾ ਸਾਡੀ ਉਮਰ ਕਿਤੇ ਜੋ ਹੈ ਸੀ ਥੋੜ੍ਹੀ ਤੁਹਾਨੂੰ ਲਾ ਦਿੰਦਾ, ਤੁਸੀਂ ਰਹਿੰਦੇ, ਸਾਨੂੰ ਚੁੱਕ ਲੈਂਦਾ ਰੱਬ, ਆਪਾਂ ਕਹਿ ਦਿੰਦੇ। ਤੇ ਨਿਰਣਾ ਹੋ ਗਿਆ, ਜਜਮੈਂਟ ਹੋ ਗਈ, ਬਈ ਇਹ ਚੰਗਿਆਈਆਂ ਦਾ ਫਲ ਹੈ ਤੇ ਬੁਰਿਆਈਆਂ ਦਾ ਫਲ ਉਹ ਹੈ ਕਿ ਇਸ ਸਾਲ ਪਹਿਲਾਂ ਹੀ ਮਰ ਜਾਂਦਾ। ਤਾਂ ਕਹੋ ਧੋਖਾ ਕਹਾਂ ਬਿਆ ਪਹਿ, ਜਾਂ ਕਹੋ ਓਟ ਤੁਹਾਰੇ। ਤੇ ਗੁਰੂ ਪਿਆਰਿਓ, ਨਾਨਕ ਸ਼ਾਹੀ ਕੈਲੰਡਰ ਅਨੁਸਾਰ ਅੱਜ ਬਾਬਾ ਬੁੱਢਾ ਸਾਹਿਬ, ਜਿਨ੍ਹਾਂ ਦਾ ਨਾਮ ਆਪਣੀ ਰਸਨਾ ਤੇ ਲਿਆ ਕਿਸੇ ਪਿਆਰ ਦੇ ਵਿੱਚ, ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਉੱਤੇ ਸਿਰ ਝੁੱਕ ਜਾਂਦਾ ਹੈ, ਜਿਨ੍ਹਾਂ ਨੇ ਇਹ ਰੰਗ ਲਾਏ, ਜਿਨ੍ਹਾਂ ਦੀ ਸੰਗਤ ਕਰਕੇ ਇੱਕ ਬੱਚਾ ਬਾਬਾ ਬੁੱਢਾ, ਬਾਬਾ ਬੁੱਢਾ ਹੋ ਗਏ। ਔਰ ਬੁੱਢੇ ਦਾ ਅੱਖਰੀ ਅਰਥ ਓਲਡ ਏਜ ਨਾ ਲਈਏ, ਬਾਬਾ ਬੁੱਢਾ, ਬੁੱਢਾ ਕਹਿੰਦੇ ਨੇ ਸਿਆਣੇ ਬੰਦੇ ਨੂੰ। ਕੋਈ ਬੱਚੇ, ਇਹੀ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਗੱਲ ਆਖੀ ਸੀ ਨਾ, ਵੀ ਬੱਚਿਆ ਤੇਰਾ ਨਾਮ ਕੀ ਹੈ, ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਪਹਿਲੀ ਵਾਰ ਬਾਬਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪ੍ਰਸ਼ਾਦਾ ਛਕਾਇਆ ਤੇ ਸਵਾਲ ਕੀਤਾ
ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਕਿਹਾ ਨਾ ਬੱਚਾ ਆ ਪ੍ਰਸ਼ਾਦ ਛੱਕ ਕੇ ਅਸੀਂ ਤ੍ਰਿਪਤ ਹੋਏ ਤੇ ਸਵਾਲ ਕੀਤਾ ਬਾਬਾ ਇਹ ਲੰਗਰ ਛੱਕ ਕੇ ਭੋਜਨ ਛੱਕ ਕੇ ਤ੍ਰਿਪਤ ਹੋਏ ਮਨ ਕਿਵੇਂ ਤ੍ਰਿਪਤ ਹੋਵੇ ਸਾਡਾ ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਵੀ ਹੈ ਤੇ ਤੂੰ ਬੱਚਾ ਹੈ ਗੱਲਾਂ ਬੁੱਢਿਆਂ ਵਰਗੀਆਂ ਕਰਦਾ ਹੈ ਗੱਲ ਆਈ ਸੀ ਗੁਰੂ ਨਾਨਕ ਸਾਹਿਬ ਪਛਾਣ ਗਏ ਰਮਜ ਵੀ ਗੱਲਾਂ ਤੂੰ ਬੁੱਢਿਆਂ ਵਰਗੀਆਂ ਕਰਦਾ ਹੁਣ ਬੁੱਢੇ ਦਾ ਅਰਥ ਹੈ ਜੀ ਬਜ਼ੁਰਗੀ ਸਿਆਣਪ ਸਿਆਣੀ ਗੱਲ ਕਰਨ ਵਾਲਾ ਤੇ ਕਈ ਵਾਰ ਕੋਈ ਸਾਡੇ ਵਰਗਾ ਚਿੱਟਾ ਦਾੜਾ ਹੁੰਦਾ ਹੈ ਤੇ ਗੱਲ ਨਹੀਂ ਚੰਗੀ ਕਰਦਾ ਤੇ ਸਿਆਣੇ ਕਹਿ ਦਿੰਦੇ ਨੇ ਵੀ ਸਿਆਣੀ ਉਮਰ ਹੈ ਗੱਲ ਨਿਆਣਿਆਂ ਵਰਗੀ ਹੈ ਨਹੀਂ ਚੰਗੀ ਗੱਲ ਕੀਤੀ ਹੋਈ ਤੇ ਬਜ਼ੁਰਗਵਾਨ ਕਹਿ ਦਿੰਦੇ ਨੇ ਵੀ ਹੈ ਤੇ ਸਿਆਣਾ ਬੁੱਢਾ ਹੈ ਗੱਲਾਂ ਬੱਚਿਆਂ ਵਾਲੀਆਂ ਕਰਦਾ ਹੈ ਤੇ ਅੱਜ ਬਾਬਾ ਬੁੱਢਾ ਸਾਹਿਬ ਜੀ ਦੀ ਜੋਤੀ ਜੋਤ ਸਮਾਉਣ ਦਾ ਦਿਹਾੜਾ ਪਹਿਲੇ ਨਾਨਕ ਸ਼ਾਹੀ ਕੈਲੰਡਰ ਦੇ ਅਨੁਸਾਰ ਜੋ ਅਸੀਂ ਅਮੈਰੀਕਾ ਦੇ ਵਿੱਚ ਖਾਸ ਕਰਕੇ ਸੰਗਤਾਂ ਫੋਲੋ ਕਰਨ ਰਹੀਆਂ ਨੇ ਅੱਜ ਫਿਰ ਉਹੀ ਗੱਲ ਹੈ ਕਿ ਗੁਰੂ ਕਿਰਪਾ ਕਰੇ ਸਾਡਾ ਇੱਕ ਕੈਲੰਡਰ ਬਣ ਜਾਵੇ ਇੱਕ ਕੈਲੰਡਰ ਬਣੇ ਜਿੱਥੇ ਹਰ ਕੋਈ ਆਖੇ ਜੀ ਅੱਜ ਆਹ ਦਿਹਾੜਾ ਹੈ ਇਹ ਨਾ ਕਹੇ ਕਿ ਦੂਸਰੇ ਕੈਲੰਡਰ ਅਨੁਸਾਰ ਕਦੋਂ ਹੈ ਅਤੇ ਅੱਜ ਕਿਹੜੇ ਕੈਲੰਡਰ ਅਨੁਸਾਰ ਹੈ ਸਤਿਗੁਰੂ ਮਿਹਰ ਕਰਨ ਪੰਥ ਦੇ ਉੱਤੇ ਸੰਗਤ 'ਤੇ ਤਰਸ ਕਰਨ ਦਾਤਾ ਜੀ ਸਾਰੇ ਅਰਦਾਸ ਕਰੋ ਭਾਈ ਰਲ ਮਿਲ ਕੇ ਆਪਾਂ ਇੱਕ ਕੈਲੰਡਰ ਇੱਕ ਨਿਸ਼ਾਨ ਸਾਹਿਬ ਇੱਕ ਰਸਤੇ 'ਤੇ ਆਈਏ ਜਿਵੇਂ ਹਰਿਮੰਦਰ ਸਾਹਿਬ ਦੇ ਦਰਵਾਜ਼ੇ ਬੇਸ਼ੱਕ ਚਾਰ ਨੇ ਰਸਤਾ ਇੱਕ ਹੈ ਰਸਤਾ ਇੱਕ ਹੈ ਸਾਡੀਆਂ ਸੋਚਾਂ ਹੋਰ ਉੱਚੀਆਂ ਹੋਣ ਸਿਆਣੀਆਂ ਹੋਣ ਪਰ ਨਾਲ ਰਸਤਾ ਵੀ ਸਾਡਾ ਇੱਕ ਬਣ ਜਾਵੇ ਅਤੇ ਆਓ ਬਾਬਾ ਬੁੱਢਾ ਸਾਹਿਬ ਜੀ ਦੇ ਸੇਵਾਵਾਂ ਨੂੰ ਯਾਦ ਕਰੀਏ ਕਿ ਕੈਸੀ ਰੰਗ ਲੱਗਿਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਇਤਨਾ ਰੰਗ ਕਿ ਬਾਬਾ ਬੁੱਢਾ ਸਾਹਿਬ ਜੀ ਨੂੰ ਜਦੋਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਨਾ ਕਿ ਬੁੱਢਿਆ ਜਾ ਚਲੇ ਜਾ ਘਰ ਚਲੇ ਜਾ ਤੂੰ ਮੈਥੋਂ ਕੀ ਲੈਣਾ ਹੈ ਲੋਕੀ ਹੀਰੇ ਮੋਤੀ ਮੋਹਰਾਂ ਲੈ ਕੇ ਚਲੇ ਗਏ ਤੂੰ ਕੀ ਲੈਣਾ ਹੈ ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਨੇ ਬਾਬਾ ਉਹ ਜਿਨ੍ਹਾਂ ਨੂੰ ਮੋਹਰਾਂ ਨਾਲ ਪਿਆਰ ਸੀ ਉਹ ਤੇ ਮੋਹਰਾਂ ਲੈ ਕੇ ਚਲੇ ਗਏ ਨੇ ਆਪਣੇ ਘਰਾਂ ਨੂੰ ਵਾਪਸ ਚਲੇ ਗਏ ਨੇ ਮੈਨੂੰ ਤੇਰੇ ਨਾਲ ਪਿਆਰ ਹੈ ਮੈਂ ਤੈਨੂੰ ਕਿੱਥੇ ਛੱਡ ਕੇ ਜਾਵਾਂ ਗੁਰੂ ਨਾਨਕ ਸਾਹਿਬ ਚੁੱਪ ਕਰ ਗਏ ਅਸੀਂ ਵੀ ਤੇ ਮੋਹਰਾਂ ਲੈ ਕੇ ਪਿਛਾ ਹੋ ਜਾਂਦੇ ਹਾਂ ਦਾਤਾਂ ਲੈ ਕੇ ਪਿੱਛੇ ਹੋ ਜਾਂਦੇ ਹਾਂ ਗੁਰੂ ਨਾਲ ਪਿਆਰ ਘੱਟ ਜਾਂਦਾ ਹੈ ਵਧਣਾ ਚਾਹੀਦਾ ਸਗੋਂ ਪਿਆਰਿਓ ਘਰ ਦੇ ਵਿੱਚ ਸੰਤਾਨ ਨਹੀਂ ਹੈ ਅੱਜ ਜੇ ਗੁਰੂ ਨੇ ਬੂਟਾ ਲਾਇਆ ਹੈ ਤੇ ਫਿਰ ਗੁਰੂ ਦਾ ਦਰ ਨਾ ਛੱਡੀਏ ਮੇਰੇ ਮਾਲਕ ਤੂੰ ਸਾਡਾ ਘਰ ਭਰ ਦਿੱਤਾ ਹੈ ਤੂੰ ਧਨ ਦੌਲਤ ਦਿੱਤੀ ਹੈ ਤੂੰ ਹਰ ਸੁੱਖ ਦਿੱਤਾ ਹੈ ਸ਼ੁਕਰ ਹੈ ਤੇਰਾ ਸਗੋਂ ਆਪਣਾ ਛੱਡ ਕੇ ਵੀ ਗੁਰੂ ਨਾਲ ਜੁੜ ਜਾਈਏ ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਨੇ ਬਾਬਾ ਉਹ ਜਿਨ੍ਹਾਂ ਨੂੰ ਮੋਹਰਾਂ ਨਾਲ ਪਿਆਰ ਸੀ ਧਨ ਦੌਲਤ ਨਾਲ ਹੀਰੇ ਮੋਤੀਆਂ ਨਾਲ ਪਿਆਰ ਸੀ ਲੈ ਕੇ ਚਲੇ ਗਏ ਨੇ ਮੈਨੂੰ ਤੇਰੇ ਨਾਲ ਪਿਆਰ ਹੈ ਮੈਂ ਤੈਨੂੰ ਛੱਡ ਕੇ ਕਿੱਥੇ ਜਾਵਾਂ ਆ ਪਿਆਰ ਐਸਾ ਰੰਗ ਲੱਗਿਆ ਗੁਰੂ ਅੰਗਦ ਦੇਵ ਜੀ ਮਹਾਰਾਜ ਨਾਲ ਸੰਗਤ ਹੋਈ ਦਰਸ਼ਨਦਾਰ ਸੇਵਾ ਦੇ ਵਿੱਚ ਰਹਿਣਾ ਤੇ ਫਿਰ ਦੂਸਰੇ ਪਾਤਸ਼ਾਹ ਜੀ ਨੂੰ ਮਹਾਰਾਜ ਦੇ ਅੰਗ ਸੰਗ ਰਹਿ ਕੇ ਇਹ ਸਰੀਰ ਇਹ ਜੀਵਨ ਇਹ ਜਨਮ ਹੋਰ ਰੰਗਿਆ ਗਿਆ ਤੀਸਰੇ ਪਾਤਸ਼ਾਹ ਦੀ ਸੇਵਾ ਦੇ ਵਿੱਚ ਗੁਰਿਆਈ ਤਿਲਕ ਦੇਣਾ ਚੌਥੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਕਦੇ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਅਸੀਂ ਪੁੱਤਰਾਂ ਦੇ ਧਾਨੇ ਕਹਿ ਦੇਈਦਾ ਹੈ ਕਦੇ ਬਾਬਾ ਬੁੱਢਾ ਸਾਹਿਬ ਜੀ ਨੂੰ ਵੀ ਸਤਿਕਾਰ ਨਾਲ ਕਹਿ ਦੇਈਦਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਸਤਿਗੁਰੂ ਕੈਸੇ ਦਿਆਲ ਹੋਏ ਨੇ ਤੇ ਮਾਤ ਗੰਗਾ ਜੀ ਨੂੰ ਕਹਿੰਦੇ ਨੇ ਜੀ ਇਹ ਦਾਤ ਲੈਣੀ ਹੈ ਤੇ ਜਾਓ ਬਾਬਾ ਬੁੱਢਾ ਜੀ ਕੋਲ ਅਰਦਾਸ ਕਰਾਓ
ਉਹਨਾਂ ਦੀ ਅਸੀਸ ਲਓ, ਉਹਨਾਂ ਨਾਲ ਬਚਨ ਸਾਂਝੇ ਕਰੋ, ਤੇ ਫਿਰ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਆਪਾਂ ਟੁੱਕ ਮਾਤਰ ਇਤਿਹਾਸ ਲੈਂਦੇ ਹਾਂ, ਅੰਤਮ ਸਮੇਂ ਦੇ ਉੱਤੇ ਪਹੁੰਚਣਾ ਹੈ। ਸਮੇਂ ਅਨੁਸਾਰ ਛੇਵੇਂ ਪਾਤਸ਼ਾਹ ਨੂੰ ਬਾਬਾ ਬੁੱਢਾ ਸਾਹਿਬ ਜੀ ਨੇ ਬਚਪਨ ਤੋਂ ਲੈ ਕੇ ਖਿਡਾਇਆ, ਖੇਡਣਾ ਸਿਖਾਇਆ, ਵਿਦਿਆ ਪੜ੍ਹਾਈ, ਗੁਰਬਾਣੀ ਪੜ੍ਹਾਈ, ਸ਼ਸਤਰ ਵਿੱਦਿਆ ਸਿਖਾਈ, ਘੋੜ ਸਵਾਰੀ ਸਿਖਾਈ, ਦਸਤਾਰ ਬੰਦੀ ਕੀਤੀ ਉਦੋਂ ਜਦੋਂ ਪੰਚਮ ਪਾਤਸ਼ਾਹ ਜੀ ਧੰਨ ਗੁਰੂ ਅਰਜਨ ਦੇਵ ਜੀ ਦੀ ਮਹਾਰਾਜ ਦੀ ਸ਼ਹਾਦਤ ਸਮੇਂ ਤੇ ਮੇਰੀ ਪੀਰੀ ਦੀਆਂ ਤਲਵਾਰਾਂ ਪਹਿਨਾਈਆਂ, ਦੋ ਤਲਵਾਰਾਂ ਬੱਧੀਆਂ, ਇੱਕ ਮੇਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਇਹ ਤਲਵਾਰਾਂ ਪਹਿਨਾਈਆਂ। ਤੇ ਬਾਬਾ ਬੁੱਢਾ ਸਾਹਿਬ ਜੀ ਸਰੀਰ ਵਡੇਰਾ ਹੋ ਗਿਆ ਹੈ, ਫਿਰ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਸਨ। ਪਾਲਕੀ ਦੇ ਵਿੱਚ ਇੱਕ ਦਿਨ ਗੁਰਸਿੱਖ ਲੈ ਕੇ ਆਏ ਬਜ਼ੁਰਗ ਸਨ, ਕਹਿਣਾ ਚਲੋ ਭਾਈ ਮੈਨੂੰ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਵਾ ਲਿਆਓ, ਸੱਚੇ ਪਾਤਸ਼ਾਹ ਦੇ ਦਰਸ਼ਨ ਕਰਵਾ ਲਿਆਓ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗਿਆ ਕਿ ਬਾਬਾ ਬੁੱਢਾ ਸਾਹਿਬ ਜੀ ਆ ਰਹੇ ਨੇ, ਦੌੜੇ ਗਏ ਮੇਰੇ ਸਤਿਗੁਰੂ ਜੀ ਤੇ ਜਾ ਕੇ ਪਾਲਕੀ ਨੂੰ ਮੋਢਾ ਦਿੱਤਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਪਾਲਕੀ ਨੂੰ ਹਜ਼ੂਰ ਨੇ ਮੋਢਾ ਦਿੱਤਾ, ਬਾਬਾ ਬੁੱਢਾ ਜੀ ਛਾਲ ਮਾਰ ਕੇ ਉੱਠ ਗਏ, ਸਤਿਗੁਰੂ ਇਹ ਨਹੀਂ ਕਰਨਾ ਮੇਰੇ ਮਾਲਕ। ਹਜ਼ੂਰ ਕਹਿੰਦੇ ਨੇ ਬਾਬਾ ਜੀ ਤੁਸੀਂ ਬਜ਼ੁਰਗ ਹੋ, ਤੁਸਾਂ ਗੁਰੂ ਨਾਨਕ ਦੀਆਂ ਰਹਿਮਤਾਂ ਲਈਆਂ ਨੇ, ਤੁਸਾਂ ਗੁਰੂ ਅਰਜਨ ਦੇਵ ਜੀ ਦੀਆਂ ਮਿਹਰਾਂ ਖੱਟੀਆਂ ਨੇ, ਸਾਨੂੰ ਸੇਵਾ ਦਿਓ। ਹਜ਼ੂਰ ਕਹਿ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਨਹੀਂ, ਜੇ ਤੁਸੀਂ ਇੱਦਾਂ ਕਰਨਾ ਫਿਰ ਮੈਂ ਨਹੀਂ ਆਇਆ ਕਰਨਾ, ਨਹੀਂ ਆ ਸਮਾਂ ਆਇਆ। ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ ਬਾਬਾ ਜੀ ਅਸੀਂ ਤੁਹਾਡੇ ਕੋਲ ਆ ਜਾਇਆ ਕਰਾਂਗੇ, ਕੋਈ ਗੱਲ ਨਹੀਂ, ਇਹ ਪਿਆਰ ਦੇ ਬਚਨ ਸਨ। ਤੇ ਬਾਬਾ ਬੁੱਢਾ ਜੀ ਫਿਰ ਕਹਿੰਦੇ ਨੇ ਜਦੋਂ ਸਮਾਂ ਬਣੇਗਾ ਤੇ ਅਸੀਂ ਤੁਹਾਨੂੰ ਬੁਲਾਵਾਂਗੇ, ਤੁਸੀਂ ਆ ਕੇ ਨਿਵਾਜਿਓ ਸਾਨੂੰ, ਆ ਕੇ ਅਸੀਸ ਬਖਸ਼ਿਓ। ਅੱਜ ਇਹ ਸਮਾਂ ਆਇਆ, ਆ ਗਿਆ ਆਈ ਉਸ ਮਾਲਕ ਦੀ, ਤੇ ਹੁਕਮ ਆਇਆ ਉਸ ਦਾਤੇ ਦਾ, ਅਕਾਲ ਪੁਰਖ ਦਾ, ਅੰਤਮ ਸਮੇਂ ਦਾ। ਤੇ ਗੁਰਸਿੱਖਾਂ ਨੂੰ ਭੇਜਿਆ ਬਾਬਾ ਬੁੱਢਾ ਜੀ ਨੇ, ਜਾਓ ਭਾਈ ਧੰਨ ਗੁਰੂ ਹਰਗੋਬਿੰਦ ਸਾਹਿਬ ਨੂੰ ਬੁਲਾ ਕੇ ਲਿਆਓ, ਦਰਸ਼ਨ ਦੇਣ ਆ ਕੇ ਪਿਆਰ ਨਾਲ ਬੁਲਾਇਆ। ਸਤਿਗੁਰੂ ਜੀ ਨਾਲ ਸੰਗਤਾਂ ਦੇ ਪਹੁੰਚੇ, ਹਜ਼ੂਰ ਜਾਣੀ ਜਾਣ ਪਾਤਸ਼ਾਹ ਮੇਰੇ ਮਾਲਕ ਨੇ ਕਿਰਪਾ ਕੀਤੀ, ਦਰਸ਼ਨ ਦਾਰ ਬਖਸ਼ੇ। ਬਾਬਾ ਬੁੱਢਾ ਜੀ ਬਿਸਤਰ ਤੇ ਲੇਟੇ ਨੇ, ਸ਼ਾਮ ਤੋਂ ਲੈ ਕੇ ਸਾਰੀ ਰਾਤ ਹਰ ਜਸ ਹੋਇਆ, ਕੀਰਤਨ ਹੋਇਆ, ਬਾਬਾ ਬੁੱਢਾ ਜੀ ਸੁਣਦੇ ਰਹੇ। ਅੰਮ੍ਰਿਤ ਵੇਲਾ ਹੋਇਆ ਤੇ ਕਹਿੰਦੇ ਜੀ ਇਸ਼ਨਾਨ ਕਰਾਓ, ਇਸ਼ਨਾਨ ਕਰਵਾਇਆ, ਸੋਹਣੇ ਬਸਤਰ ਪਹਿਨਾਏ, ਆਸਾ ਜੀ ਦੀ ਵਾਰ ਦਾ ਕੀਰਤਨ ਆਰੰਭ ਹੋਇਆ, ਸਾਰਾ ਕੀਰਤਨ ਸਰਵਣ ਕੀਤਾ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਸਜੇ ਹੋਏ ਨੇ ਦਰਬਾਰ ਵਿੱਚ। ਤੇ ਜਿਸ ਵਕਤ ਪੌੜੀ ਪੜੀ ਵੱਡੇ ਕੀਆਂ ਵਡਿਆਈਆਂ, ਕਿਸੇ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ, ਦੇ ਜੀਆਂ ਰਿਜਕ ਸੰਭਾਏ, ਸਾਈ ਕਾਰਕ ਮਾਵਣੀ, ਤੁਰ ਛੋਡੀ ਤਿੰਨੈ ਪਾਏ, ਨਾਨਕ ਏਕੀ ਬਾਹਰੀ, ਹੋਰ ਦੂਜੀ ਨਾਹੀ ਜਾਏ, ਸੋ ਕਰੇ ਜੇ ਤਿਸੇ ਰਜਾਏ। ਤੇ ਸਤਿਗੁਰਾਂ ਦੇ ਅੰਤਮ ਦਰਸ਼ਨ ਕਰਦਿਆਂ ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਗੋਦੀ ਵਿੱਚ ਰੱਖ ਦਿੱਤਾ, ਅੰਤਮ ਸਵਾਸ ਪੂਰੇ ਹੋਏ, ਜ਼ਿੰਦਗੀ ਸਫਲ ਹੋ ਗਈ। ਆਇਆ ਸਫਲ ਤਾਹੂ ਕਾ ਕਣੀਏ, ਤਾਂ ਕਹੋ ਧੋਖਾ ਕਹਾਂ ਬਿਆ ਪੈ, ਜਾਂ ਕਹੋ ਓਟ ਤੁਹਾਰੀ। ਸੰਗਤ ਖਾਮੋਸ਼ ਹੋ ਗਈ, ਸਾਜ ਰੁਕ ਗਏ, ਸੋ ਕਰੇ ਜੇ ਤਿਸੇ ਰਜਾਏ, ਸੋ ਕਰੇ ਜੇ ਤਿਸੇ ਰਜਾਏ।
ਚੰਦ ਮਿੰਟ ਦੀ ਖਾਮੋਸ਼ੀ ਤੋਂ ਬਾਅਦ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮੁੱਖ ਤੋਂ ਬੋਲੇ, ਸੰਗਤੇ ਵਧਾਈ ਹੋਵੇ। ਸੰਗਤੇ ਵਧਾਈ ਹੋਵੇ। ਸੰਗਤ ਹੈਰਾਨ ਹੋ, ਬਾਬਾ ਬੁੱਢਾ ਜੀ ਪੂਰੇ ਹੋ ਗਏ ਨੇ, ਸਤਿਗੁਰਾਂ ਨੂੰ ਕੀ ਹੋ ਗਿਆ, ਵਧਾਈਆਂ ਪੈ ਦਿੰਦੇ ਨੇ। ਵਧਾਈ ਹੋਵੇ ਜਦੋਂ ਸਤਿਗੁਰਾਂ ਨੇ ਫਿਰ ਆਖਿਆ ਕੋਈ ਗੁਰਸਿੱਖ ਉੱਠਿਆ, ਮਹਾਰਾਜ ਕੀ ਪੈ ਕਹਿੰਦੇ ਹੋ, ਬਾਬਾ ਜੀ ਪੂਰੇ ਹੋ ਗਏ ਨੇ, ਤੁਸੀਂ ਕਹਿੰਦੇ ਹੋ ਵਧਾਈ ਹੋਵੇ। ਕਹਿਣ ਲੱਗੇ ਹਾਂ, ਜਦੋਂ ਕੋਈ ਚੰਗਾ ਕਰਮ ਕਰਦਾ ਹੈ ਨਾ ਤੇ ਉਦੋਂ ਵਧਾਈਆਂ ਮਿਲਦੀਆਂ ਨੇ। ਅੱਜ ਇਹ ਪਾਕ ਪਵਿੱਤਰ ਜਨਮ ਲੈ ਕੇ, ਜੀਵਨ ਲੈ ਕੇ, ਜੀਵਨ ਨੂੰ ਸਫਲਾ ਕਰਕੇ ਬਾਬਾ ਬੁੱਢਾ ਜੀ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਬਰਾਜੇ ਨੇ, ਤੇ ਵਧਾਈਆਂ ਨਾ ਕਹੀਏ ਤੇ ਫਿਰ ਹੋਰ ਕੀ ਆਖੀਏ। ਮੇਰੇ ਸਤਿਗੁਰੂ ਜੀ ਕਹਿਣ ਲੱਗੇ ਇਹ ਜੀਵਨ ਦੀ ਬਾਜੀ ਜਿੱਤ ਗਏ ਨੇ, ਪਤਾ ਨਹੀਂ ਅਜੋ ਸੋ ਨਾਓ ਸਮੁੰਦਰ ਮੈਂ ਕਿਆ ਜਾਣਾ ਕਿਆ ਹੋਏ। ਸਾਡੀ ਜ਼ਿੰਦਗੀ ਚੱਲ ਰਹੀ ਅੱਜ ਚੰਗਾ ਹੈ, ਪਤਾ ਨਹੀਂ ਸ਼ਾਮ ਨੂੰ ਹੋਰ ਘੜੀ ਨੂੰ ਕੀ ਹੋ ਜਾਣਾ, ਅਸੀਂ ਕਿੱਥੇ ਗਿਰ ਜਾਣਾ। ਗੁਰੂ ਕਿਰਪਾ ਰੱਖੇ, ਗੁਰੂ ਨਾਲ ਜੁੜੇ ਰਹੀਏ। ਅਨੰਦ ਸਾਹਿਬ ਜੀ ਦਾ ਪਾਠ ਕੀਤਾ, ਦੀਵਾਨ ਦੀ ਸਮਾਪਤੀ ਕੀਤੀ ਗਈ, ਸੰਪੂਰਨਤਾ ਹੋਈ ਤੇ ਬਿਵਾਨ ਦੀਆਂ ਤਿਆਰੀਆਂ ਹੋਈਆਂ ਜੀ। ਅੰਤਮ ਸੰਸਕਾਰਾਂ ਵਾਸਤੇ ਬਾਬਾ ਬੁੱਢਾ ਜੀ ਨੂੰ ਲਜਾਇਆ ਗਿਆ, ਸ਼ਬਦ ਕੀਰਤਨ ਕਰਦੇ ਆ, ਹਰ ਜਸ ਕਰਦੇ ਆ। ਚਿਖਾ ਦੇ ਉੱਤੇ ਬਾਬਾ ਜੀ ਦਾ ਸਰੀਰ ਸਜਾਇਆ ਗਿਆ, ਅੰਤਮ ਦਰਸ਼ਨ ਸਾਰਿਆਂ ਨੇ ਕੀਤੇ, ਬਈ ਕੀਤੇ ਇਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ, ਗੁਰੂ ਅੰਗਦ ਸਾਹਿਬ ਜੀ ਦੀ ਸੇਵਾ ਕੀਤੀ, ਦਰਸ਼ਨ ਕੀਤੇ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਜੀ, ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਗੁਰਿਆਈ ਤਿਲਕ ਦਿੰਦੇ ਰਹੇ ਗੁਰੂਆਂ ਨੂੰ। ਕਿਤਨਾ ਵੱਡਾ ਸਨਮਾਨ ਸੀ ਇਹ ਜੋ ਇਹਨਾਂ ਦੇ ਹੱਥਾਂ ਦੇ ਵਿੱਚ ਸੀ। ਤਾਂ ਮੇਰੇ ਸਤਿਗੁਰੂ ਜੀ ਦਰਸ਼ਨ ਕਰਨ ਵਾਸਤੇ ਆਏ, ਸੰਗਤਾਂ ਤੋਂ ਬਾਅਦ ਸਿਰ ਕੋਲ ਖਲੋਤੇ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ। ਅੱਖਾਂ ਦੇ ਵਿੱਚੋਂ ਜਲ ਛਲਕ ਆਇਆ, ਅੱਖਾਂ ਦੇ ਵਿੱਚੋਂ ਨੀਰ ਵਹਿ ਤੁਰਿਆ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹਿ ਵਹਿ ਚੱਲੇ ਜੀਓ। ਗੁਰਸਿੱਖ ਲਾਗੂ ਕਹਿੰਦਾ ਮਹਾਰਾਜ ਤੁਸਾਂ ਤੇ ਸਾਨੂੰ ਹੌਸਲਾ ਦੇਣਾ ਹੈ, ਆਪ ਕਿਉਂ ਬੈਰਾਗ ਵਿੱਚ ਆ ਗਏ ਹੋ। ਸਤਿਗੁਰੂ ਕਹਿੰਦੇ ਕਦੇ ਸਾਡੀ ਮਾਂ ਇਹਨਾਂ ਦੇ ਕੋਲ ਗਏ ਸਨ ਫਰਿਆਦ ਲੈ ਕੇ, ਅਰਜ਼ ਲੈ ਕੇ, ਤੇ ਇਹਨਾਂ ਦੀਆਂ ਅਸੀਸਾਂ ਅਰਦਾਸਾਂ ਹੋਈਆਂ, ਸਾਡਾ ਜਨਮ ਹੋਇਆ, ਚੱਲੀ ਪੀੜ੍ਹੀ ਸੋਢੀਆਂ। ਇਹਨਾਂ ਨੇ ਸਾਨੂੰ ਗੁਰਮਤਿ ਦੀ ਵਿੱਦਿਆ ਸੰਸਕਾਰ ਦਿੱਤੇ, ਇਹ ਬਾਬਾ ਬੁੱਢਾ ਸਾਹਿਬ ਜੀ ਨੇ ਸਾਨੂੰ ਸ਼ਸਤਰ ਵਿੱਦਿਆ ਸਿਖਾਤੀ, ਮੈਨੂੰ ਦਸਤਾਰ ਸਜਾਉਣ ਦੀ ਜਾਚ ਸਿਖਾਈ, ਮੇਰੀ ਪੀਰੀ ਦੀਆਂ ਤਲਵਾਰਾਂ ਪਹਿਨਾਈਆਂ। ਇਤਨੇ ਪਰ ਉਪਕਾਰ ਇਹਨਾਂ ਦੇ ਸਾਡੇ ਉੱਤੇ ਨੇ। ਦੇਖੋ ਗੁਰੂ ਐਸਾ ਹੈ, ਜੇ ਸਿੱਖ ਦਾ ਜੀਵਨ ਚੰਗਾ ਹੈ ਨਾ ਤੇ ਸਿੱਖ ਨੂੰ ਗੁਰੂ ਮਾਨ ਦਿੰਦਾ ਹੈ। ਇਹ ਗੁਰੂ ਨਾਨਕ ਦੇ ਘਰ ਦੀ ਵਡਿਆਈ ਹੈ, ਜੇ ਸਿੱਖ ਦਾ ਜੀਵਨ ਚੰਗਾ ਹੈ ਤੇ ਸਿੱਖ ਨੂੰ ਮਾਨ ਦਿੰਦੇ। ਕਹਿੰਦੇ ਇਹਨਾਂ ਦੇ ਕਿਤਨੇ ਪਰ ਉਪਕਾਰ ਨੇ, ਮੈਂ ਕਿਵੇਂ ਕਿਵੇਂ ਗਿਣਾ। ਅੱਜ ਇਹਨਾਂ ਦੇ ਮੈਂ ਅੰਤਮ ਦਰਸ਼ਨ ਕਰ ਰਿਹਾ, ਉਸ ਤੋਂ ਬਾਅਦ ਇਸ ਚਿਹਰੇ ਦੇ ਦਰਸ਼ਨ ਨਹੀਂ ਹੋਣੇ ਬਾਬਾ ਬੁੱਢਾ ਸਾਹਿਬ ਜੀ ਦੇ। ਤੇ ਗੁਰੂ ਪਿਆਰਿਓ ਅੱਜ ਬਾਬਾ ਬੁੱਢਾ ਸਾਹਿਬ ਜੀ ਦੀਆਂ ਯਾਦਾਂ ਫਿਰ ਇਹ ਨੇ ਕਿ ਜਿੱਥੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪਹਿਲੇ ਗ੍ਰੰਥੀ ਸਾਹਿਬ ਜੀ ਦਾ ਇਹ ਮਾਣ ਬਖਸ਼ਿਆ ਬਾਬਾ ਬੁੱਢਾ ਸਾਹਿਬ ਜੀ ਨੂੰ, ਹੈ ਨੇ ਅੱਜ ਵੀ ਜਿਹੜੇ ਗੁਰੂ ਪਿਆਰੇ
ਕਿਤੇ ਗੁਰੂ ਦਰ ਦੇ ਉੱਤੇ ਸੇਵਾ ਕਰਨ ਵਾਲੇ ਗ੍ਰੰਥੀ ਸਿੰਘ ਜੀ ਨੂੰ ਇਹ ਵੀ ਕਹਿ ਦਿੰਦੇ ਨੇ ਵੀ ਤੁਸੀਂ ਬਾਬੇ ਬੁੱਢੇ ਦੇ ਉਸ ਅਹੁਦੇ 'ਤੇ ਹੋ, ਤੁਸੀਂ ਬਾਬੇ ਬੁੱਢੇ ਦੀ ਗੱਦੀ 'ਤੇ ਹੋ। ਇਹ ਸਾਰੇ ਗ੍ਰੰਥੀ ਸਾਹਿਬਾਨ ਇਸ ਮਾਣ ਨੂੰ ਸੰਭਾਲਣ। ਜੇ ਸੰਗਤ ਇਹ ਮਾਣ ਦਿੰਦੀ ਹੈ ਗੁਰੂ ਦਰਬਾਰ ਵਿੱਚੋਂ ਤਾਂ ਉਹ ਮਾਣ ਸੰਭਾਲ ਕੇ ਰੱਖੋ ਭਾਈ ਸਾਰੇ। ਉਹੋ ਜਿਹੇ ਤਾਂ ਨਹੀਂ ਹੋ ਸਕਦੇ, ਚਲੋ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਕੁਛ ਸਿਰ ਚੁਕਾਓ, ਗੁਰੂ ਦੀ ਸੇਵਾ ਕਰੀਏ, ਸੰਗਤ ਦੀ ਸੇਵਾ ਕਰੀਏ। ਅਤੇ ਇਹ ਬਾਬਾ ਬੁੱਢਾ ਸਾਹਿਬ ਜੀ ਦਾ ਜੋ ਮਾਣ ਮਿਲਦਾ ਹੈ ਇਹਦੀ ਝੋਲੀ ਵਿੱਚ ਪਵਾਈਏ, ਇਹਨੂੰ ਸਿਰ ਮੱਥੇ ਪ੍ਰਵਾਨ ਕਰੀਏ, ਸਿਰ ਮੱਥੇ ਪ੍ਰਵਾਨ ਕਰੀਏ ਇਹਨੂੰ। ਮੇਰੇ ਮਾਲਕ ਕਿਰਪਾ ਕਰਨ ਸੰਗਤ ਨੂੰ ਵੀ ਇਹ ਪਿਆਰ ਬਖਸ਼ਣ ਕਿ ਉਹ ਗੁਰੂ ਘਰ ਦੇ ਗ੍ਰੰਥੀ ਨੂੰ ਬਜਾਏ ਨੌਕਰ ਕਹਿਣ ਦੇ, ਬਜਾਏ ਕੁਛ ਹੋਰ ਕਹਿਣ ਦੇ, ਉਹਨੂੰ ਵੀ ਮਾਣ ਬਖਸ਼ੋ। ਅਤੇ ਉਹ ਗ੍ਰੰਥੀ ਸਿੰਘ ਵੀ ਸੰਭਾਲ ਕੇ ਰੱਖੇ ਆਪਣੇ ਦਾਮਨ ਨੂੰ, ਆਪਣੇ ਚੋਲੇ ਨੂੰ, ਆਪਣੀ ਸੇਵਾ ਨੂੰ। ਅੱਜ ਮਨ ਕਰਦਾ ਹੈ ਕਿ ਆਪਾਂ ਗੁਰੂ ਸਾਹਿਬ ਜੀ ਦਾ ਸ਼ੁਕਰ ਕਰੀਏ, ਸ਼ੁਕਰ ਕਰੀਏ। ਅਤੇ ਜਦੋਂ ਵੀ ਆਪ ਸੰਗਤਾਂ ਨੂੰ ਸਮਾਂ ਬਣੇ, ਜ਼ਰੂਰ ਕਿਤੇ ਪਿਆਰ ਵਿੱਚ ਬੈਠ ਕੇ ਨਾ ਥੋੜ੍ਹਾ ਜਿਹਾ ਸਮਾਂ ਸਿਮਰਨ ਕਰ ਲਿਓ, ਜਾਂ ਮੂਲ ਮੰਤਰ ਦੇ ਪਾਠ ਕਰ ਲਿਓ ਜੀ। ਅਤੇ ਉਹਨਾਂ ਮਹਾਨ ਸ਼ਖਸੀਅਤਾਂ ਨੂੰ ਅਸੀਂ ਸਿਰ ਚੁਕਾਈਏ ਜਿਨ੍ਹਾਂ ਨੇ, ਬਾਬਾ ਬੁੱਢਾ ਸਾਹਿਬ ਜੀ ਵਰਗਿਆਂ ਨੇ 120 ਸਾਲ ਦੀ ਆਯੂ ਭੋਗ ਕੇ 6 ਗੁਰੂ ਸਾਹਿਬਾਨਾਂ ਦੇ ਦਰਸ਼ਨ ਦਾਰ ਸੇਵਾਵਾਂ ਅਸੀਸਾਂ ਪ੍ਰਾਪਤ ਕੀਤੀਆਂ। ਅੱਜ ਉਹਨਾਂ ਦਾ ਆਪਾਂ ਬਰਸੀ ਦਾ ਜੋਤੀ ਜੋਤ ਸਮਾਉਣ ਦਾ ਦਿਹਾੜਾ ਯਾਦ ਕੀਤਾ ਹੈ। ਸਤਿਗੁਰੂ ਕਿਰਪਾ ਕਰਨ ਸੰਗਤਾਂ ਨੂੰ ਚੜ੍ਹਦੀਆਂ ਕਲਾ ਖੁਸ਼ੀਆਂ ਖੇੜੇ ਬਖਸ਼ਣ। ਅਤੇ ਇਹੋ ਜਿਹੀ ਮਹਾਨ ਰੂਹ ਕਿਤੇ ਪੰਥ ਦੇ ਵਿੱਚ ਸੱਚੇ ਪਾਤਸ਼ਾਹ ਭੇਜਦੇ ਰਹਿਣ, ਇਹੋ ਜਿਹੇ ਗੁਰਮੁਖ ਪਿਆਰੇ ਸੰਤ ਜਨ, ਗੁਰਮੁਖ ਪਿਆਰੇ ਜਿਹੜੇ ਗੁਰੂਆਂ ਦੇ ਇਹਨਾਂ ਨਕਸ਼ੇ ਕਦਮਾਂ 'ਤੇ ਚੱਲੇ, ਅਤੇ ਉਹੋ ਜਿਹਿਆਂ ਨਾਲ ਹੀ ਜੱਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ। ਸਤਿਗੁਰੂ ਕਿਰਪਾ ਰੱਖਣ, ਭੁੱਲ ਚੁੱਕ ਦੇਖੀ ਮੈਂ ਬਖਸ਼ਣੀ। ਅਤੇ ਗੁਰੂ ਅੱਗੇ ਅਰਦਾਸ ਕਰਿਆ ਕਰੀਏ, ਸਤਿਗੁਰੂ ਸਹੀ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚਿੱਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।